بسم اللہ الرحمن الرحیم آج ہم پانی کے لیے ڈرلنگ کریں گے اور آپ کو سارا طریقہ کار دکھائیں گے یہ ہمارے بھائی کام کر رہے ہیں نظر پا کے ساری مشینیں ہیں بھی یہ فرسٹ اسٹیپ ہے اس کا ਕਰੋ ਸਾਡੇ ਬਾਬਿਆਂ ਨੇ ਵੇਖੋ ਕਚਰੇ ਪਾ ਭਾਈ ਕਿੰਨੇ ਫੁੱਟ ਦੇ ਪਾਣੀ ਆਵੇਗਾ ਬੈਰ ਚਾਹੀ ਵੀ ਨਹੀਂ ਆ ਨਹੀਂ ਨਹੀਂ ਪਾਣੀ 150 150 ਦੇ ਭਾਈ ਚਾਹੀ ਬਣਵਾ ਲਿਆ ਵੀ ਨਾ ਆਹੋ ਬਣਵਾ ਲਿਆ ਬਿਲਕੁਲ ਨਹੀਂ ਛੱਡਣ ਲੱਗੇ ਰਾਜੇ ਖੁੰਨਾ ਥੱਲੇ ਦਬਾ ਕੇ ਲਾ ਨਾ ਬਣਾ ਕੇ ਚੱਲਿਆ ਸ਼ੁਰੂ ਹੋ ਜਾਂਦਾ ਫਸਲ ਕੇ ਦਾਦਾ ਬਲੂ ਦਾ ਹੁੱਕਾ ਨਿਕਲਿਆ ਜੇ ਦੇਖੋ ਆਪ ਸਾਰਾ ਸਮਾਨ ਉਹਦੇ ਕੋਲ ਅਬਦਰਮਾਨ ਕੋਲ ਹੁੱਕੇ ਨਿਕਲਨੇ ਬੋਰ ਮੇਂ ਸੇ ਕੋਲੋਂ ਜਿਹੜੇ ਸ਼ਾਹ ਮੰਗੋ ਤੇ ਲੱਭੇ ਉਹਦੇ ਕੋਲ ਕਿਹੜਾ ਧੋਰੀ ਵਾਲਾ अभी हम जाएंगे बोर का सामान लेने सामान कहाँ से मिलेगा ना भाई बोर का हाँ जी भाई कितने फुट हो गया साढ़े पाँच सौ हो भी गया है नहीं मजाक लगती फिर ये शुरुआत है ना बेटा सलीम चले आ गए ये केसिंग दे रहे हैं ਇਤਨਾ ਉਹ ਤਾਂ ਵੀ ਰੱਖਣਾ ਨਹੀਂ ਹੋਣ ਦਿੰਦੇ ਭਾਈਆ ਐ ਪਏ ਆ ਢੂੰਡ ਲਾਣਾ ਮੈਂ ਜਿਹੜਾ ਬਗਿਆ ਨਿੱਕਾ ਪਏ ਆ ਇਹ ਮਰ ਗਿਆ ਹੋਵੇ ਤਾਂ ਮੇਰੇ ਹੱਥ ਕਿੰਨੇ ਫੁੱਟ ਹੋ ਜਾਣੀ ਫਿਰ ਵੀ ਲਾਲੇ ਦਾ ਨਿਜ਼ਾਮ ਚਲਾ ਦੇਣਾ ਹੋ ਗਿਆ ਕੰਮ ਨਹੀਂ ਹੋਣਾ ਨਾ ਫੁੱਟ ਹੋ ਗਿਆ ਭਰਤੀ ਵੀ ਆ ਜਾਣੀ ਨਹੀਂ ਅਭੀਮ ਦੇ ਬਰਾਬਰ ਭਰਤੀ ਹੈ ये हमारे एमडी ਬਾਕੀ
मशीन लग गई और काम शुरू होगा ड्रिलिंग का। ड्रिलिंग हो रही है और ये मशीन लग गई है। हाँ जी भाई, क्या समाचार है? क्या समाचार है? देखो की समाचार है, अब तक कोई चांस नहीं। कोई चांस नहीं? क्या उम्मीद है किन तक पानी आ जाएगा? क्या उम्मीद है? अच्छा, कितने फुट थले टूट गया? 100 फुट हो गया। तो लीक हो गया। कौन चल रहे हो? वहीं ले आ ऐसा बात क्या प्रोसेस है यादा? ऐसा बात क्यों बेटा? ऐसा बात जो रेता आ जाएगी। अच्छा। सारा पाइप बाहर काट के। अच्छा। फिर प्लास्टिक का पैप आना है। ठीक है। फिर ये शहर से बजरी पानी है। ठीक है। बजरी पाके मजाल बना है। मजाल पाके चला देना। मजाल ही लगा पाना है। नहीं यार, तब जुलम सी नहीं कर दो। अभी रेत आ गई है।
ਪਹਿਲੇ ਉਹਨੂੰ ਦੇਦਾ ਹੋ ਗਿਆ 100 ਫੁੱਟ ਹੋ ਗਿਆ ਵਾਟਰ ਲੈਵਲ ਜਿਹੜਾ 325 ਤੱਕ ਚੱਲਦਾ ਵਾਟਰ ਲੈਵਲ ਹੈ ਜਿਹੜਾ 300 ਤੋਂ ਬਾਅਦ ਜਾ ਕੇ ਗਿੱਲੀ ਮਿੱਟੀ ਤੇ 4 ਦਿਨ ਲੱਗਦੇ ਨੇ ਲਗਾਤਾਰ ਰਾਤ ਦਿਨ 4 ਦਿਨ ਲੱਗੇ ਰਹੇ ਸੇਮਾ ਜੀ ਨੂੰ ਕਹਿੰਦਾ ਉਸ ਯਾਤਰੀ ਨੂੰ ਕਹਿੰਦਾ ਸਵਾ ਤਿੰਨ ਦਿਨ ਜਾ ਕੇ ਉਹ ਤੋੜ ਤੋੜ ਹੀ ਕਰਦੀ ਮੈਂ ਜੀ ਦਾ ਬਣਦਾ ਠੀਕ ਹੈ ਠੀਕ ਹੈ ਚੋਰੀ ਨਹੀਂ ਫਿਰ ਰੇਤ ਆ ਗਈ ਬਹੁਤ ਚੱਲਣ ਵਾਲੀ ਰੇਤ ਆ ਗਈ ਉਸ ਫੁੱਟ ਥੱਲੇ ਨਹੀਂ ਜਾਣ ਵਾਲੀ ਕਾਬਲ ਹੋ ਗਿਆ ਤਿੰਨ ਕਾਬਲ ਦਾ ਬਹੁਤ ਚੱਲ ਜਾਣਾ ਚਲੋ ਵੱਲ ਹੈਰ ਕਰੇ ਪਾਣੀ ਕਿੰਨਾ ਆਇਆ ਤਾਂ ਪ੍ਰੈਸ਼ਰ ਕੀਤੀ ਬਾਲਟੀ ਲਾਟਾ ਵਾਲੀ
ਕਰਨਾ ਤੂੰ ਅਸੀਂ ਸ਼ਾਮੀ ਮਿਲੇ ਸੱਠ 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 ਹੋਰ ਸੱਠ ਸੱਠ ਸਾਰਾ ਜੀ ਹਮਾਰੇ ਤਿੰਨ ਜਗ੍ਹਾ ਪੇ ਰੇਤ ਆਈ ਹੈ ਜੀ ਆਪ ਦੇਖ ਤਿੰਨ ਜਗ੍ਹਾ ਪੇ ਰੇਤ ਹੋਰ ਨੀਚੇ ਜਾ ਰਹੇ ਸੀ ਅਭੀ ਭਾਈ ਕਿੰਨੇ ਥੱਲੇ ਜਾਣਾ ਹੋਰ ਅੱਛਾ ਕਿੰਨੀ ਜਗ੍ਹਾ 'ਤੇ ਪਾਣੀ ਆਇਆ ਤਿੰਨ ਜਗ੍ਹਾ 'ਤੇ ਠੀਕ ਹੋ ਗਿਆ ਇਹ ਰੇਤ ਹੈ ਉਮੀਦ ਹੈ ਨਿਕਲ ਆਇਆ ਬਿਲਕੁਲ ਬਿਲਕੁਲ ਬੇਸ਼ੱਕ ਜੀ ਹਮਾਰਾ ਨਿਕਲਿਆ ਤਿੰਨ ਜਗ੍ਹਾ 'ਤੇ ਪਾਣੀ ਜਿਸਸੇ ਹਮ ਹੋਰ ਨੀਚੇ ਜਾ ਰਹੇ ਕਿੰਨਾ ਰਹਿ ਗਿਆ ਭਾਈ ਜਾਨ 40 ਫੁੱਟ ਹੋ ਜਾਣਾ ਅੱਛਾ तीन जगह पे रेत आई है उसके बाद अगर रेत नहीं है तो 400 पे रेत आएगी असल में पानी में तीन जगह पे रेत भी आ गई है तो उससे और नीचे हम क्यों जा रहे हैं इसलिए जा रहे हैं कि हम लोग ना रिस्क नहीं लेना चाह रहे अच्छा किस चीज़ का रिस्क पानी तो आ रहा है डिब्बे भी हमारे पास मौजूद है इसलिए हम नीचे गहरा इसलिए जा रहे हैं कि पानी जो है ना हल्का होगा पीने के काबिल होगा पानी इसलिए ये हमारा बोर पहले भी लगा हुआ था ये मोटर लगी हुई हमारी तो वो मुझे कह रहे हैं मिसाइल बोर मिसाइल बोर ही बोलते हैं ना इसको फसल ये पीने के लिए आप करवा रहे हैं बोर ये पानी जो है इस मोटर का पीने के काबिल नहीं है ये
استعمال کے لیے ہوگا گھریلو استعمال کے لیے اور یہاں جو بور ہو رہا ہے یہ پینے کے لیے ہو رہا ہے تین جگہ پر پانی ہمارا آ گیا تھا اور ہم سے اور نیچے جا رہے ہیں تو انشاءاللہ امید کرتے ہیں پانی ہمارا بہت جلد آ جائے گا امید ہے 150 پر آ جائے گا کتنے آ جائے گا 150 پر انشاءاللہ یہ ہمارے بھائی لگے ہیں بنا موٹر کے پہلا چلا ہے بنا موٹر کوئی موٹر نہیں لگی اسے آپ کو دکھاتے ہیں یہ پائپ آ رہے ہیں بور کے لیے بور کا سامان بچیا کو دروازہ بیٹھ جاؤ اب پھڑ لو ہاں جی ہمارا بور کمپلیٹ ہو گیا ہے اب ہم اس میں یہ میزائل موٹر ڈالیں گے یہ سارا سامان آ گیا ابھی میزائل موٹر ڈالنے کی ضرورت نہیں ہے آپ کو دکھائیں گے کیسے رہتی ہے اندر اور یہ جو پیپ جاتا اندر اس کو نکالنے بعد سامان بھی آ گیا سارا دھونا مجھے بھی سیرت اے سیرت میرے ہاتھ نال مار کھڑ ہاں کھڑ سو تو جان کے بھی سیرت لوا لی کر ہاں جی سیدھا جان دے پرا ہاں جی پرا جان دے نا تیرا یہ تال تو نہیں سی بنا نہ کرے اگے سیرت لوانی جلدی
ਇਸ ਨਾਲ ਪੈਪ ਜੋੜ ਨਹੀਂ ਛੱਡਦਾ ਜਾਣ ਦੇ ਜਿਹੜੀ ਕੰਪਨੀ ਨਵੀਂ ਨਵੀਂ ਚੱਲਦੀ ਹੈ ਨਾ ਉਤਨੀ ਦੇਰੀ ਉਹਨਾਂ ਦਾ ਇੱਕ ਨੰਬਰ ਮਾਲ ਤੂੰ ਤਾਂ ਕਹਿੰਦਾ ਹਿੰਦੂ ਚਲਾਉਂਦਾ ਕੋਈ ਅੰਦਰ ਹੀ ਕੌਣ ਜੇ ਸੱਟਿਆ ਸ਼ਾਬਾਸ਼ ਜੇ ਮਾਨੀ ਸਾਰੇ ਸੱਟਣੇ ਨੀ ਮਾਨੀ ਮਾਨੀ ਓਏ ਸਾਰੇ ਸਾੜਨਾ ਵੱਢ ਮਾਰਦੇ ਜੀ ਜਾਗ ਵੱਢ ਹੋਣ ਜਲਦੀ ਜਲਦੀ ਇਹ ਪੰਜ ਕਿਲੋ ਆਉਂਦਾ ਤਾਂ ਪਤਾ ਨਹੀਂ ਹੱਥਾਂ ਤੋਂ ਕੋਈ ਜਿਹੜੇ ਬਾਹਰ ਹੁੰਦੇ ਆ ਆਨਾ ਬੜਾ ਜੀ ਐਂਡ ਜੀ ਆਵੇ ਨਾ ਮਜ਼ਾ ਹੀ ਆ ਗਿਆ ਜਿਵੇਂ ਜਿਵੇਂ ਲਾਉਣਾ ਜੀ ਆਹ ਚੱਲ ਆਹ ਤੇ ਕਿਹੜਾ ਬਣਿਆ ਇਸ ਦਾ ਨਹੀਂ
ਕਲਾਸ ਹੈ ਐਸ ਲੋਡ ਪੈਣੀ ਤੇ ਨਹੀਂ ਮਿਜ਼ਾਈਲ ਮੀਟਿੰਗ ਆ ਗਿਆ ਸਾਰੇ ਕੀ ਚੀਜ਼ ਹੈ ਕੰਟਰੋਲ ਬਾਕਸ ये मिसाइल मोटर कंट्रोलर है, ये मिसाइल पड़ा हुआ है, वो इसे कंट्रोल करेगा। ਬਾਹਰ ਜਾਓ ਬਣਾਉਣੀ ਜੇ ਤੇ ਹਲਾ ਲੈ ਜਾਓ ਉੱਥੇ ਗਿਆ ਨਾ ਗਲੀ ਤੇ ਉੱਥੇ ਤੇ ਮੈਨੂੰ ਲੱਗਦਾ ਥੋੜਾ ਥੱਲੇ ਵੀ ਹੋ ਗਿਆ ਤੇ ਤੁਹਾਨੂੰ ਪ੍ਰੋਬਲਮ ਜਾ ਲੈ ਕੀ ਚਾਹੀਦਾ ਅੱਥੇ ਤਾਂ ਫਿਰ ਨਿੱਕੀ ਦੀ ਹੈ ਪੜ ਲਾਣੀ ਪਛੋਂ ਨਹੀਂ ਆਦੀ ਤੁਸੀਂ ਪੜ ਲਓ ਨਾ ਮੋੜੇ ਅਮੀ ਓਏ ਤੇ ਬੈਰ ਫਿਰੀ ਇਧਰ ਤਾਰ ਦਾ ਸਿਰਾ ਤੇ ਲੈ ਦੇ ਪੜ ਤਾਰ ਇਧਰ ਛੱਤ ਨੰਬਰ ਟੇਪ ਲੈ ਅਸਮਾ ਟੇਪ ਹੀ ਆ ਟੇਪ ਸੜ ਸੜੇ ਕਿਹੜੀ ਲੈਣੀ ਸੂਈ ਡਾਟ ਸਾਲੀ ਦੂਜੀ ਆ ਲੈ ਪੁੱਛ ਲੈ ਆ ਮਛਾ ਕਰ ਆ ਫੜ ਕੇ ਰੱਖ ਐਂ ਛੇੜੀ ਜਾ ਲੋ ਹੂੰ ਕਿੱਥੇ ਹਾਲਦੀ ਉਹ ਵੀ ਇਹਨੇ ਆਲਰੇਡੀ ਜਾ ਮੇਰੇ ਵਾਲੇ ਉਹ ਵੀ ਆ ਗਿਆ जे मिसाइल खराब हो जाए फिर पाल खींच लो ਨਾ ਮੈਂ ਕਿਹਦੀ ਜੱਸੀ ਕਿੱਤਾ ਕਰਦੇ ਇਹ ਸੁੱਖਾ ਸੁੱਖਾ ਬਈ ਰਹੀ ਹੈ ਅਸਤਾਰਾ ਦਾ ਨਾ ਪੂਰੀ ਗਿਆਨ ਦੇ ਤੇ ਅਦਰ ਰਹਿਣ ਦੇ ਹਾਂਜੀ ਛੱਡ ਦੇ ਤੂੰ ਤਾਰਾਂ ਜੇ ਨਾਲ ਥਲੇ ਉਹਦੇ ਪਿੱਛੇ ਟੰਦ ਕਲੋ ਜਾਂਦੀ ਹੈ ਇਹ ਗੋਰ ਕਰੋ
ਕੁੱਪੇ ਵਾਲੀ ਦੀ ਹੁਣ ਬਣਾਉਣੀ ਪੈਣੀ ਮੈਂ ਨਾਲ ਹੀ ਪਰਦਾ ਛੱਡ ਦਾ ਲਾ ਠੀਕ ਹੈ ਪਰਦਾ ਲਾ ਲਾ ਮੀ ਕਹਿੰਦਾ ਲਾਸ ਪਾੜ ਕੇ ਮੈਂ ਛੱਡ ਦਿੱਤਾ ਤੇ ਕੋਈ ਪੈ ਗਿਆ ਉੱਥੋਂ ਮੈਂ ਫਿਰ ਬੀਂ ਕਰਾ ਹਰ ਕਹਿੰਦਾ ਅੱਛਾ ਪਾਰ ਲਾ ਅਬ ਬੋਰਡ ਲੈ ਆਵੀਓ ਫੜ ਕੇ ਉਹ ਠੀਕ ਹੈ ਛੱਡ ਦੇ ਮਾਸ਼ਾਅੱਲਾ ਯਾਰ ਪਾਣੀ ਕਿੰਨਾ ਪ੍ਰੈਸ਼ਰ ਚਾਹ ਰਿਹਾ ਅੱਗੇ ਗੰਦਾ ਆ ਰਿਹਾ ਬਾਹਰ ਸਾਫ਼ ਹੋ ਜਾਏਗਾ ਪ੍ਰੈਸ਼ਰ ਚੈੱਕ ਕਰੇ ਪਾਣੀ ਦਾ ਆਜ ਕੇ ਹਮਾਰੀ ਵੀਡੀਓ ਯਹੀਂ ਪੇ ਖਤਮ ਹੋਈ ਖਤਮ ਨਹੀਂ ਹੋਈ ਅਭੀ ਫਿਰ ਖਤਮ ਹੋ ਗਈ ਸਾਫ਼ ਪਾਣੀ ਤਾਂ ਆਏ ਨਾ ਮਾਸ਼ਾਅੱਲਾ ਦੇਖ ਸਕਦੇ ਹਾਂ ਪਾਣੀ ਦਾ ਚੇਂਜ ਕਰ ਲਿਆ ਹੋਰ ਵੀ ਸਾਫ਼ ਹੋਏਗਾ ਪਹਿਲਾਂ ਥੋੜ੍ਹਾ ਗੰਦਾ ਤਾ ਰੰਗ ਚੇਂਜ ਹੋ ਰਿਹਾ ਪਾਣੀ ਦਾ ਰੰਗ ਚੇਂਜ ਹੋ ਗਿਆ ਪਾਣੀ ਦਾ ਸਾਫ਼ ਪਾਣੀ ਆ ਰਿਹਾ ਮਾਸ਼ਾਅੱਲਾ ਦੇਖ ਰਿਹਾ